परम पूजनीक साईं मियां मीर जी सच्चे सतगुरां जी दे अत्यंत प्रेमी श्रद्धालु सन जो हमेशा ही श्री सुखमनी साहब जी का अमृत पाठ करते सन उन्होंने जीवन मुक्त अवस्था ते शंका किया ते कहा एडी वड्डी परम उच्ची अवस्था होनी बड़ी ही मुश्किल है। सच्चे सतगुरां कहा उत्तर देवांगा। तत्ती तवी ते खड़के पौड़ी पढ़ के कहा दसो साई मिया मीर जी तुहाडे शंके दा उत्तर आ गया। ए सुन के दोवें हथ जोड़ के नमस्कार करके कहा धन गुरु धन कुरबानी वाह हो सचे पात साह तू सची नाई ब्रह्म स्वरूप सचे सतगुरां दी कैसी महा बसमा सची महिमा है जी। सतगुरां दी नजर द्वारा बेअंत प्रेमी काल तों रहत जीवन मुक्त अवस्था नूं प्राप्त सतगुरां तों कुर्बान हो के अमर शहीद हो गए। किड्डी वड्डी गल है जो पूर्ण ब्रह्म ज्ञानी बन के सतगुरां तों कुर्बान होए जिवें परम पूजनीक शहीद बाबा दीप सिंह साहिब जी शहीद बाबा मनी सिंह साहिब जी आदि ऐसे परम पूजनीक महापुरशां बारे फरमाया है। हारे के सेवक जो हारे पाए तिन की कथा निरारी रे आवहे न जाहे न कबहु मरते पार ब्रह्म संगारी रे जन्म मरण दुहु मह नाही जान पर उपकारी आए। पूर्ण वाहिगुरु जी दे अवतार सतगुरु साहिबान जी अंत कला दे मालक हन। प्रेमी जी दे रोम रोम च बस के उस दे कष्ट अपने ते सहार के काल तो रहत निरपौ पाद बख्श दे हन। जिवें परम पूजनीक सच्चे सतगुरु नवे पातशाह जी नूं भारी कष्ट दे के शहीद करन वाले परम पूजनीक धन सतगुरु रामदास साहिब जी दे फिटकारे संत दुखी पापी नरंगे अते उस दी दुर्सभा ने एह विचारिया कि सतगुरां दी जिंद जान अति प्यारे प्रेमी सिखां नूं सतगुरां दे नेत्रां सामने शहीद करिए तसीहे दईए जिवें माता पिता अपने प्यारे बच्चे दे कष्ट नहीं देख सकदे तिवें परम पूजनीक सच्चे सतगुरु साहिब जी भी अपने प्यारे सिख बच्चियां दे कष्ट नहीं देख सकणगे। धर्म दा परपख हड़ छड के दीन कबूल कर लैणगे कोटान कोट सिखां नूं दुनियावी हंकार वकार दोषियां दी कैद अते 84 लाख जून दी कैद च कढ़न वाले परम पूजनीक सच्चे सतगुरां जी नूं लोहे दे तंग पिंजरे च कैद कीता गया जिस दे अंदर तिखे किल लगे हुए सन। परम पूजनीक सच्चे सतगुरां दे उदाले तिखे किल इस लई लाए गए जे सौणगे तां किल खुभणगे। परम पूजनीक सच्चे सतगुरां ने कष्टां नूं अमृत करके पी लिया महान तीज तरिया अजर जड़िया। परम पूजनीक सच्चे सतगुरां ने अपनी जोत गुरमुख भाई मती दास जी शहीद भाई सती राम जी शहीद भाई दयाला जी शहीद दे अंदर रख के सारे ही कष्ट अपने आप ते ही सहार ले। अंग 293 दुष्ट हंकारी नहीं समझ सके कि परम पूजनीक सच्चे सतगुरु साहिब जी अकाल रूप अंत कलावान सर्वव्यापी दे सरगुण अवतार हन। वाहिगुरु परम पूजनीक सच्चे सतगुरां दे अनेकां प्यारे ने हस हस के जयकारे गजा के निरपै हो के अपनिया जाना गुरां तों कुरबान कीतियां हन। वाहिगुरु जी दे प्यारिया दे तरन दी केड़ी गल है जी जे ओह हड़म्बे वांग सरापी प्रिश्ती हड्डा रोड़ी धरती ते सच खान नूं जान तां भी सारे जीआं नूं तार लैंदे हन। जथा हारे का सांतो मरै हारंभै तां सगली सैन तराई
ਕਾਂਸੀ ਪਾਸ ਹੜੰਬੇ ਧਰਤੀ ਤੇ ਵਿਆਹ ਜੀ ਤੋਂ ਗਣੇਸ਼ ਜੀ ਨੇ ਪੁੱਛਿਆ, ਜਿਹੜਾ ਇੱਥੇ ਮਰੇਗਾ ਉਹ ਕੀ ਬਣੇਗਾ? ਅੱਗੋਂ ਕਿਹਾ ਮੁਕਤ ਹੋਵੇਗਾ। ਇਹੋ ਹੀ ਗੱਲ ਬਾਰ ਬਾਰ ਪੁੱਛਣ ਤੋਂ ਵਿਆਹ ਜੀ ਨੇ ਅੱਕ ਕੇ ਕਿਹਾ, ਜਿਹੜਾ ਇੱਥੇ ਮਰੇਗਾ ਗਧਾ ਬਣੇਗਾ। ਪਰਮ ਪੂਜਨੀ ਸੱਚੇ ਸਤਿਗੁਰਾਂ ਦੇ ਪਿਆਰੇ ਵਾਹਿਗੁਰੂ ਜੀ ਚ ਅਭੇਦ ਹੋ ਕੇ ਇਉਂ ਨਿਰਲੇਪ ਰਹਿੰਦੇ ਹਨ ਜਿਵੇਂ ਪਾਣੀ ਨਾਲ ਭਰਿਆ ਘੜਾ ਸਮੁੰਦਰ ਚ ਰੱਖੀਏ, ਉਸ ਦੇ ਅੰਦਰ ਵੀ ਪਾਣੀ ਤੇ ਬਾਹਰ ਵੀ ਪਾਣੀ ਹੁੰਦਾ ਹੈ। ਇਸ ਤਰ੍ਹਾਂ ਮਹਾਂਪੁਰਸ਼ਾਂ ਦੇ ਅੰਦਰ ਵੀ ਬ੍ਰਹਮ ਜੀ ਅਤੇ ਬਾਹਰ ਵੀ ਪੂਰਨ ਬ੍ਰਹਮ ਜੀ ਹਨ। ਜਿਵੇਂ ਘੜੇ ਦੀਆਂ ਵੱਖੀਆਂ ਭੰਨਣ ਤੋਂ ਪਾਣੀ ਪਾਣੀ ਚ ਮਿਲ ਜਾਂਦਾ ਹੈ, ਇਉਂ ਪੂਰਨ ਮਹਾਂਪੁਰਸ਼ ਸਰੀਰ ਤਿਆਗਣ ਤੋਂ ਪਹਿਲਾਂ ਹੀ ਸੱਚੇ ਬ੍ਰਹਮ ਜੀ ਚ ਮਿਲੇ ਹੁੰਦੇ ਹਨ। ਸਰੀਰ ਤਿਆਗ ਕੇ ਵੀ ਸੱਚੇ ਬ੍ਰਹਮ ਜੀ ਚ ਮਿਲ ਜਾਂਦੇ ਹਨ, ਜਿਨ੍ਹਾਂ ਗੁਰਮੁਖਾਂ ਨੇ ਸਾਰੀ ਜ਼ਿੰਦਗੀ ਗੁਰਬਾਣੀ ਅਤੇ ਵਾਹਿਗੁਰੂ ਮੰਤਰ ਜੀ ਦਾ ਖੂਬ ਅਭਿਆਸ ਕੀਤਾ ਹੁੰਦਾ ਹੈ। ਉਹ ਮਰਨ ਸਮੇਂ ਉਹਨਾਂ ਦਾ ਮਨ ਅਤੇ ਇੰਦਰੀ ਵਿਸ਼ੇਸ਼ ਇਕਾਗਰ ਹੋ ਜਾਂਦੇ ਹਨ। ਅੰਦਰ ਬਾਹਰ ਗੁਰਸ਼ਬਦ ਹੀ ਗੁਰਸ਼ਬਦ ਦੇਖਦੇ ਹਨ। ਪਰਮ ਪੂਜਨੀਕ ਵਾਹਿਗੁਰੂ ਸਰੂਪ ਦਸਾਂ ਸਤਿਗੁਰਾਂ ਪੰਜਾਂ ਪਿਆਰਿਆਂ ਗੁਰੂ ਅਰਥ ਸ਼ਹੀਦਾਂ ਸੰਤਾਂ ਭਗਤਾਂ ਦੇ ਦੁਰਲੱਭ ਦਰਸ਼ਨ ਹੁੰਦੇ ਹਨ। ਉਹਨਾਂ ਨੂੰ ਵਾਹਿਗੁਰੂ ਜੀ ਦੇ ਭੇਜੇ ਮਹਾਂਪੁਰਸ਼ ਲੈਣ ਆਉਂਦੇ ਹਨ। ਜਹ ਲਾਲਚ ਜਾਗਾਤੀ ਘਾਟ ਦੂਰ ਰਹੀ ਉਹ ਜਾਨ ਤੇ ਬਾਟ, ਲਾਲਚ ਲਾਲਚੀ ਜਾਗਾਤੀ ਮਸੂਲਗੇ, ਜਹ ਜਿੱਥੇ ਘਾਟ ਤੇ ਮਸੂਲ ਲੈਂਦੇ ਹਨ ਉਹ ਵਾਟ ਜਾਨ ਤੋਂ ਦੂਰ ਹੋ ਰਹੀ ਹੈ ਜੀ। ਜਥਾ ਰਾਣਾ ਰਾਉ ਨਾ ਕੋ ਰਹਿ ਰਾਂਗੋ ਨਾ ਤੋਂਗੋ ਫਕੀਰੋ, ਵਾਰੀ ਆਪੋ ਆਪਣੀ ਕੋਈ ਨ ਬੰਧੈ ਧੀਰ, ਰਾਵਣ ਸੇ ਮਹਰਾਵਣ ਸੇ ਘਟ ਕਾਨਹੁ ਸੇ ਪਾਲ ਬੀਚ ਪਛਾਰੇ। ਸ੍ਰੀ ਦਸਵੰਗ 45। ਰਾਜਾ ਪਰਜਾ ਸਾਮ ਕਾਰੇ ਮਾਰੈ ਐਸੋ ਕਾਲੋ ਬਡਾਨੀ ਰੇ ਅਪਰੋਗਤ। ਗੁਰਬਾਣੀ ਜੀ ਦੇ ਪ੍ਰਮਾਣਾ ਅਨੁਸਾਰ ਪਰਮ ਪੂਜਨੀ ਸੱਚੇ ਵਾਹਿਗੁਰੂ ਜੀ ਨੇ ਆਵਣ ਜਾਣ ਇੱਕ ਖੇਲ ਬਣਾਇਆ ਹੈ ਜੀ। ਜਥਾ ਆਵਣ ਜਾਣ ਨੂੰ ਇੱਕੋ ਖੇਲ ਬਣਾਇਆ। ਵਾਹਿਗੁਰੂ ਜੀ ਨੇ ਪਰਮ ਪੂਜਨੀ ਸੱਚੇ ਸਤਿਗੁਰਾਂ ਦੇ ਅਵਤਾਰ ਚ ਪ੍ਰਗਟ ਹੋ ਕੇ ਜੀਆਂ ਦੀ ਕਲਿਆਣ ਲਈ ਪਰਮ ਪੁੱਤਰ ਪਰਮ ਪੂਜਨੀ ਅੰਮ੍ਰਿਤ ਸੱਚੇ ਗੁਰਬਾਣੀ ਜੀ ਅਤੇ ਸਭ ਗੁਰੂ ਮਰਜਾਦਾ ਜੀ ਬਖਸ਼ੀ ਹੈ ਜੀ। ਸਾਤੇ ਗੁਰ ਸਿੱਖ ਕੀ ਕਰੈ ਪ੍ਰਤਿਪਾਲ, ਆਪਣਾ ਸਿਮਰਨ ਦੇ ਪ੍ਰਤਿਪਾਲਿਆ ਉਹ ਸਗਲ ਘਟਾਂ ਕਾ ਮਾਲਕਾ ਅਨੁਸਾਰ ਅਨੰਤ ਬ੍ਰਹਮਣ ਦੇ ਪ੍ਰਤਿਪਾਲਕ। ਸਾਤੇ ਗੁਰ ਸਾਤੇ ਸੱਚੇ ਬ੍ਰਹਮ ਸਰੂਪ ਗੁਰ ਪਰਮੇਸ਼ਰ ਜੀ ਆਪਣੇ ਪਿਆਰੇ ਸਿੱਖ ਜੀ ਦੀ ਦੁੱਧ ਦੀਆਂ ਵਾਲੇ ਬੱਚੇ ਦੀ ਪ੍ਰਤਿਪਾਲਣਾ ਤੋਂ ਵੀ ਵੱਧ ਪ੍ਰੇਮ ਨਾਲ ਆਪਣਾ ਨਾਮ ਸਿਮਰਨ ਰੂਪੀ ਦੁੱਧ ਬਖਸ਼ ਕੇ ਪ੍ਰਤਿਪਾਲਣਾ ਕਰਦੇ ਰਹਿੰਦੇ ਹਨ। ਅੰਗ 294। ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸਵਾਮੀ ਪਰਮੇਸ਼ਰਾ ਪੂਰਨ ਬ੍ਰਹਮ ਸੱਚੇ ਗੁਰੂ ਪਰਮੇਸ਼ਰ ਜੀ ਆਪਣੇ ਪ੍ਰੇਮੀ ਸਿੱਖਾਂ ਦੇ ਦਿਲ ਦਿਮਾਗ ਰੋਮ ਰੋਮ ਤੇ ਗੁਰ ਸ਼ਬਦ ਜੀ ਦੀ ਸਾਚ ਨਾਮ ਕੀ ਅੰਮ੍ਰਿਤ ਵਰਖਾ ਹਰ ਸਮੇਂ ਕਰਦੇ ਰਹਿੰਦੇ ਹਨ। ਗੁਰਸੇਵਕ ਜੀ ਮਨ ਰੋਮ ਰੋਮ ਕਰਕੇ ਸ਼ਾਂਤ ਹੋ ਜਾਂਦੇ ਹਨ। ਪੂਰਨ ਗੁਰੂ ਜੀ ਦਾ ਭੇਜਿਆ ਮਿੱਠਾ ਅੰਮ੍ਰਿਤ ਉਹਨਾਂ ਦੇ ਹਿਰਦੇ ਚ ਉੱਠ ਕੇ ਮੁਖਾਂ ਚੋਂ ਹਰ ਸਮੇਂ ਆਉਂਦਾ ਰਹਿੰਦਾ ਹੈ ਜੀ। ਸੋ ਮਹਾ ਵਿਸ਼ਮਾਦ ਅੰਮ੍ਰਿਤ ਬ੍ਰਹਮਾਨੰਦ ਰਾਸ ਸਿਮਰਨ ਗੁਰਬਾਣੀ ਜੀ ਰਿਜਕ ਹਵਾ ਪਾਣੀ ਦੁੱਧ ਪਦਾਰਥ ਲਾਡ ਪਿਆਰ ਬਖਸ਼ ਕੇ ਆਪਣੇ ਅਤੀ ਪਿਆਰੇ ਸਿੱਖ ਬੱਚਿਆਂ ਦੀ ਪ੍ਰਾਤੇ ਪਾਲਣਾ ਹਰ ਸਮੇਂ ਕਰਦੇ ਰਹਿੰਦੇ ਹਨ। ਜਥਾ ਪ੍ਰਤਿਪਾਲੈ ਬਾਰਕ ਕੀ ਨਿਆਈ ਜੈਸੇ ਮਾਤ ਪਿਤਾਈ, ਮਲਾਰ ਮਹੱਲਾ ਪੰਜਵਾ ਖੀਰ ਅਧਾਰੇ ਬਾਰਕੋ ਜਬ ਹੋਤਾ, ਬੇਨੂ ਖੀਰੈ ਰਾਹਾਂ ਨੂੰ ਨਾ ਜਾਈ ਸਾਰੇ ਸੰਭਾਲੇ ਮਾਤਾ ਮੋਖੇ ਨੀਰੈ।
तब ओह त्रेपते अगाई हम बारक पिता प्रभु दाता पूले बारक अनिक लख बरिया आन ठोर नाही जह जाता रहाओ चंचल माते बारक बपुरे की सारप अगाने कार मिले माता पिता कंठ लाए रख है आनंद सहजे तब खिल है जिसका पिता तू है मेरे स्वामी ते सो बारिक भूख कैसी नव निध नाम निदान गृह तेरे माने वाछ सो लेसी पिता कृपाले आज्ञा इह दीनी बार को मुख मांग सो देना नानक बार को दर सो प्रभ चाह मोहे हृदय बसहे नित चरना पुथी अंग 294 नंबर 6 प्राणी दा अंतम समा नेड़े जान के जिस तों बजर करहत होई होवे तामृत छकाया जावे जे रहत च परपक होवे ता प्रेम निम्रता सहत अरदास कराई जावे चढ़ाई समय प्राणी पास परम पितरमृत कीर्तन होवे रागी उची जगह सराने वल बैठन कीर्तन वल पैर न होन जितना चिर मुर्दा करे होवे सत्संगत जी प्रेमी मिल के कीर्तन जाप कर दे ही रहन पोथी अंग 295 बहुत ही चंगा होवे जेकर चढ़ाई समय पूर्ण महापुरश करे लियांदे जान उना दे दर्शन करके गुर फतेह बजा के चढ़ाई करे जे कीर्तन दा प्रबंध ना होवे ता प्राणी पास अमृत श्री सुखनी साहिब जी दा पाठ करना जे चढ़ाई कर जावे रहिंदा पाठ कोल ही संपूर्ण करना समय अनुसार होर भी सच्ची निर्मल गुरबाणी जी पढ़े जान परम पूजनीक सच्चे सतगुरु 5वें सतगुरु 9वें सतगुरु 10वें पातशाह जी दी अदुती शहीदी दा जाप गुर शब्द कहाए सुने जान जी वाहिगुरु संसारी जीव चढ़ाई करन लगे तां उस दे पास परम पूजनीक श्री सुखमनी साहिब जी दी दूजी अष्टपदी महापुरश चढ़ाई करन लगन तां उन्हां पास 21वीं अष्टपदी दा अमृत पाठ बार बार कीता जावे वाहिगुरु दब पराली मुर्दे हेठां विछाउण दी कोई भी मर्यादा नहीं सफाई रखो सुगंधी छिड़को मुर्दे तो परहेज करना जरूरी है मोह करके हाथ ना लाओ मुर्दे दे उत्ते नहीं पैना वाहिगुरु जी छेती तो छेती सत्कार करना चाहीदा है मुर्दे दा डरावना मुख नहीं देखना पाणा मन के मोह त्यागना वाहिगुरु मुर्दे दे सराने श्री गुटका साहब जी नूं उच्ची मीह ते सजा के नवे सराने ते सजा के चौर कीता जावे ते गुरबाणी जी नूं मत्था टेकया टकाया जावे ए माया ग्रंथी ना लवे गरीब नूं देनी चाहीदी है वाहिगुरु जे कोई शहीदां गुरमुखां नूं चढ़ाई समय मत्था टेकण नूं कहे जदों शहीदां महापुरशां दे इष्ट देव परम पूजनीक सच्ची गुरबाणी जी नूं मत्था टेकया गया तां शहीदां दी प्रसन्नता मनता पूजा हो गई कोटान कोट वरुंडा दे मालक जी दी अमृत सच्ची गुरबाणी जी नूं मत्था टेकना छड के मुर्दे नूं मत्था टेकना भारी गलती है जी जिहड़ा मुर्दे नूं मत्था टेकदा उस नूं सुपने सुरत च मरन समय मुर्दे ही दिसणगे मुर्दे नूं मत्था टेकण करके जम दंड मिलदा है वाहिगुरु परम पूजनीक सच्चे सतगुरु श्री गुरु ग्रंथ साहिब जी दे चोर नूं मुर्दे ते ना वरतो मुर्दे नूं चोर नहीं करना चाहीदा जे गलती नाल हो जावे तां मुर्दे वाला चोर परम पूजनीक सच्चे सतगुरु श्री गुरु ग्रंथ साहिब जी ते नहीं वरतना हथ ते दीवा नहीं जगाउणा जो इत्थे ही बुझ जांदा है साते गुर सब दे उजारो दीपा अनुसार गुर सब जी अबुझ दीवे हन जो लोक लोक अंदर चानना करदे हन
ਡੋਲੇ ਵਾਉ ਨ ਵੱਡਾ ਹੋਏ। ਜੋ ਹਵਾ ਨਾਲ ਡੋਲਦੇ ਅਤੇ ਵੱਡਾ ਬੁੱਝਦੇ ਨਹੀਂ, ਭਾਵੇਂ ਜਾਂਦਿਆਂ ਚੜ੍ਹਾਈ ਕਰੇ, ਉਸਦਾ ਸੰਸਕਾਰ ਪਾਠ ਅੰਤਮ ਸੰਸਕਾਰ ਲਿਖੇ ਅਨੁਸਾਰ ਹੋਣਾ ਚਾਹੀਦਾ ਹੈ। ਇਸ਼ਨਾਨ ਕਰਾਉਂਦਿਆਂ ਪਰਮ ਪੂਜਨੀਕ ਪਰਮ ਪਿਤਰ ਸ੍ਰੀ ਜਪਜੀ ਸਾਹਿਬ ਜੀ ਦਾ ਅੰਮ੍ਰਿਤ ਪਾਠ ਜ਼ਰੂਰ ਹੀ ਕਰਦੇ ਰਹਿਣਾ ਚਾਹੀਦਾ ਹੈ ਜੀ। ਕਛਹਿਰੇ ਦਾ ਇੱਕ ਪੌਂਚਾ ਉਤਾਰ ਕੇ ਦੂਜਾ ਪਾਉਣਾ, ਪੰਜ ਕਕਾਰ ਸਹਿਤ ਵਸਤਰ ਪਾ ਕੇ ਸੰਸਕਾਰ ਕਰਨਾ, ਜਥਾ ਕਿਰਿਆ ਸਹਿਤ ਸਿੱਖ ਸੰਸਕਾਰੇ। ਪੋਥੀ ਅੰਗ 296। ਨੰਗੇਜ ਢੱਕਣ ਮਾਤਰ ਵਸਤਰ ਪਾਓ, ਗਰੀਬ ਦਾ ਖਰਚਾ ਉੱਕਾ ਹੀ ਨਾ ਕਰਾਓ। ਕੀਮਤੀ ਵਸਤਰ ਪਾ ਕੇ ਸਾੜਨ ਦੀ ਬਜਾਏ ਗਰੀਬਾਂ ਨੂੰ ਦਾਨ ਦੇਵੋ। ਜਿਹੜਾ ਸਰੀਰ ਸੋਗ ਦੇ ਵਾਤਾਵਰਨ ਜਾ ਕੇ ਬਿਮਾਰ ਹੋ ਜਾਂਦਾ ਹੈ ਉਹ ਨਾ ਜਾਵੇ। ਇਸ਼ਨਾਨ ਵਾਲੀ ਜਗ੍ਹਾ ਸਵਾਹ ਖਿਲਾਰ ਕੇ ਉੱਪਰ ਕੜਾਹੀ ਮੁੱਦੀ ਨਹੀਂ ਮਾਰਨੀ। ਸ਼ੋਧੀ ਭਿਆਨਕ ਬਦੋ ਵਾਲੀ ਬਿਮਾਰੀ ਹੋਵੇ ਤਾਂ ਉਸਦੇ ਵਸਤਰ ਮੰਜਾ ਆਦਿ ਸਾੜੋ, ਗਰੀਬ ਨੂੰ ਨਾ ਦੇਵੋ। ਇਸ ਤਰ੍ਹਾਂ ਦੇ ਸਰੀਰ ਦੇ ਇਸ਼ਨਾਨ ਤੋਂ ਵੀ ਡਾਕਟਰ ਮਨਾ ਕਰਦੇ ਹਨ। ਜਲਦੀ ਸੰਸਕਾਰ ਕਰੋ, ਅਰਦਾਸ ਕਰਕੇ ਵਿਵਾਨ ਚੁੱਕਣਾ। ਅੱਗੇ ਵਡਹੰਸ ਕੀ ਵਾਰ ਆਦਿ ਅੰਗ 585 ਅਤੇ ਵੈਰਾਗਮਈ ਅੰਮ੍ਰਿਤ ਸ਼ਬਦਾਂ ਦਾ ਕੀਰਤਨ ਕਰਦੇ ਜਾਣਾ। ਕੀਰਤਨ ਵੱਲ ਮੁਰਦੇ ਦਾ ਸਿਰ ਹੋਵੇ। ਕਰਮ ਧਰਮ ਪਾਖੰਡ ਜੋ ਦੀ ਸਹੇ ਤੈਨ ਜਾਮੂ ਜਾਗਾਤੀ ਲੂਟੈ। ਨਿਰਵਾਣ ਕੀਰਤਾਂ ਨੂੰ ਗਾਵਹੁ ਕਰਤੇ ਕਾ ਨਿਮਖ ਸਿਮਰਤ ਜੇਤੋ ਛੂਟੈ। ਆਦ ਅੰਗ 747। ਕੜਾ ਭੰਨਾ ਪਾਣੀ ਡੋਲਣਾ, ਤਿਨਕੇ ਧੋਣੇ ਫੁੱਲੀਆਂ ਉੱਪਰੋਂ ਸੁੱਟਣੀਆਂ, ਅੱਧ ਮਾਰਗ ਚ ਬੇਵਾਨ ਰੱਖਣਾ ਆਦਿ ਮਨਮਤ ਨਹੀਂ ਕਰਨੀ। ਪੋਤਰਾ ਘੋੜੀ ਤੇ ਚੜ ਕੇ ਨਾਲ ਨਾ ਜਾਵੇ। ਅੰਮ੍ਰਿਤ ਕੀਰਤਨ ਸਤਿਕਾਰ ਲਈ ਸਾਰੇ ਤੁਰ ਕੇ ਨਾਲ ਜਾਣ। ਬੇਵਾਨ ਤੇ ਖਰਚ ਕਰਨਾ ਨਹੀਂ। ਦੁਖੀ ਜੀਵਾਂ ਨੂੰ ਦਾਨ ਕਰੋ। ਕਵਨ ਅਰਥ ਮ੍ਰਿਤਕ ਸੀਗਾਰ। ਬੇਵਾਨ ਨੂੰ ਪਰਮ ਪੂਜਨੀਕ ਸ੍ਰੀ ਗੁਰਦੁਆਰਾ ਸਾਹਿਬ ਜੀ ਲਿਜਾ ਕੇ ਬੂਹੇ ਸਾਹਮਣੇ ਰੱਖਣਾ। ਸਿਰ ਪਰਮ ਪੂਜਨੀਕ ਸੱਚੇ ਸਤਿਗੁਰਾਂ ਵੱਲ ਹੋਵੇ। ਮ੍ਰਿਤਕ ਦੇ ਸਿਰਹਾਣੇ ਖੜ ਕੇ ਪਰਮ ਪੂਜਨੀਕ ਸ੍ਰੀ ਗੁਰਦੁਆਰੇ ਸਾਹਿਬ ਜੀ ਵੱਲ ਮੂੰਹ ਕਰਕੇ ਅਰਦਾਸ ਕਰਨੀ। ਹੇ ਸੱਚੇ ਸਤਿਗੁਰੂ ਸਾਹਿਬ ਜੀ, ਆਪ ਜੀ ਦੀ ਬਖਸ਼ੀ ਆਜੂ ਭੋਗ ਕੇ ਆਪ ਜੀ ਦੇ ਸੇਵਕ ਨੇ ਚੜ੍ਹਾਈ ਕੀਤੀ ਹੈ ਜੀ। ਜੀਵਨ ਯਾਤਰਾ ਦੀਆਂ ਹੋਈਆਂ ਬੇਅੰਤ ਭੁੱਲਾਂ ਦੀ ਮਾਫ਼ੀ ਬਖਸ਼ਣੀ। ਆਪਣੀ ਸ਼ਰਨ ਚ ਗਰੀਬ ਪਾਇਆ ਜਾਣ ਕੇ ਬਖਸ਼ ਲੈਣਾ। ਪਰਲੋਕ ਚ ਪਾਤ ਰੱਖਣੀ, ਪਰਮ ਪੂਜਨੀਕ ਸੱਚੇ ਚਰਨ ਕਮਲਾਂ ਚ ਨਿਵਾਸ ਦੇਵਣਾ ਜੀ। ਮੁਰਦੇ ਤੇ ਕਿਸੇ ਨੂੰ ਡਿੱਗਣ ਨਹੀਂ ਦੇਣਾ। ਝਟਪਟ ਸੰਸਕਾਰ ਕਰਨਾ, ਮ੍ਰਿਤਕ ਨੂੰ ਸੰਸਕਾਰ ਕੇ ਆਪ ਇਸ਼ਨਾਨ ਕਰਕੇ ਮ੍ਰਿਤਕ ਦੇ ਘਰ ਦੀ ਸਫਾਈ ਬਹੁਤੇ ਰਲ ਕੇ ਖੂਬ ਚੰਗੀ ਤਰ੍ਹਾਂ ਕਰਨ। ਮ੍ਰਿਤਕ ਦੇ ਘਰ ਜਾਣ ਵਾਲੇ ਘਰ ਵਾਲਿਆਂ ਨੂੰ ਰੋਗੀ ਕਰ ਦਿੰਦੇ ਹਨ। ਇਸ ਦੀ ਬਜਾਏ ਮਰਗ ਵਾਲੇ ਘਰ ਪ੍ਰੇਮੀ ਇਕੱਠੇ ਹੋ ਕੇ ਕਾਫ਼ੀ ਸਮਾਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਨ ਅਤੇ ਦੀਵਾਨ ਸਜਾਉਣ। ਮ੍ਰਿਤਕ ਨਿਮਿਤ ਸਹਿਜ ਪਾਠ ਸਪੀਕਰ ਚ ਬੋਲ ਕੇ ਹੀ ਕੀਤਾ ਜਾਵੇ। ਕਾਰਡਾਂ ਤੇ ਪਾਠ ਦੇ ਦੀਵਾਨ ਦਾ ਸਮਾਂ ਦੱਸਿਆ ਜਾਵੇ। ਮ੍ਰਿਤਕ ਦੇ ਘਰ ਜਾ ਕੇ ਪ੍ਰੇਮੀ ਗੁਰਬਾਣੀ ਜੀ ਸੁਣਾਉਂਦੇ ਰਹਿਣ। ਚੇਖਾ ਸ਼ਮਸ਼ਾਨ ਭੂਮੀ ਚ ਸਿਰਾਣੇ ਵੱਲ ਉੱਚੇ ਸਥਾਨ ਤੇ ਬੈਠ ਕੇ ਅੰਮ੍ਰਿਤ ਕੀਰਤਨ ਕਰਨਾ। ਮ੍ਰਿਤਕ ਦਾ ਸਿਰ ਨੇੜੇ ਦੇ ਗੁਰਦੁਆਰੇ ਸਾਹਿਬ ਜੀ ਵੱਲ ਹੋਵੇ। ਧਰੂ ਤਾਰੇ ਵੱਲ ਸਿਰ ਕਰਨ ਦਾ ਵਹਿਮ ਨਹੀਂ ਕਰਨਾ। ਚਾਂਦੀ ਦਾ ਰੁਪਈਆ ਮੁਰਦੇ ਦੇ ਮੂੰਹ ਚ ਨਹੀਂ ਪਾਉਣਾ। ਸਰੀਰ ਚੇਖਾ ਤੇ ਰੱਖ ਕੇ ਇੱਕ ਪ੍ਰੇਮੀ ਸਿਰਾਣੇ ਵੱਲ ਖੜ ਕੇ ਸ੍ਰੀ ਜਪਜੀ ਸਾਹਿਬ ਜੀ ਦਾ ਅੰਮ੍ਰਿਤ ਪਾਠ ਕਰੇ। ਬਾਕੀ ਅੰਮ੍ਰਿਤ ਕੀਰਤਨ ਸੁਣਦਿਆਂ ਮੁੱਖ ਚ ਜਾਪ ਕਰਦਿਆਂ ਚੇਖਾ ਸਵਰਨ। ਅੰਗ 297। ਜੇ ਅੰਮ੍ਰਿਤ ਕੀਰਤਨ ਦਾ ਪ੍ਰਬੰਧ ਨਾ ਹੋਵੇ ਤਾਂ ਸ੍ਰੀ ਜਪਜੀ ਸਾਹਿਬ ਜੀ ਉੱਚੀ ਬੋਲ ਕੇ ਕਰਨਾ। ਬਾਕੀ ਪ੍ਰੇਮੀ ਪ੍ਰੇਮ ਵਿਰਾਗ ਨਾਲ ਸੁਣਨ। ਸੰਸਕਾਰ ਲਈ ਦਿਨ ਰਾਤ ਦਾ ਵਹਿਮ ਨਹੀਂ ਕਰਨਾ।
श्री जपजी साहब जी का अमृत पाठ संपूर्ण करके अरदासिया मुरदे दे सराहणे वल श्री गुरुद्वारा साहब जी वल मूह करके अरदास करे। सब दे चेहरे श्री गुरुद्वारा साहब जी वल होण। अरदास करके चंडा लाउण वेले धा नहीं मारनी, चेखा च देग नहीं पौनी। चेखा च देग पौण नाल देग दी बेअदबी है। ਉਹ ਵਰਤਾਰਾ ਗਰੀਬ ਦੇ ਮੁਖ ਚ ਆਵੇ, ਖੋਪਰੀ ਨਹੀਂ ਭੰਨਣੀ। ਅੱਧਾ ਸੰਸਕਾਰ ਹੋਣ ਤੱਕ ਅੰਮ੍ਰਿਤ ਕੀਰਤਨ ਕਰਨਾ, ਉਸ ਮਗਰੋਂ ਅੰਮ੍ਰਿਤ ਰੂਪ ਸ੍ਰੀ ਕੀਰਤਨ ਸੋਹਲੇ ਸਾਹਿਬ ਜੀ ਦਾ ਪਰਮ ਪਵਿੱਤਰ ਅੰਮ੍ਰਿਤ ਪਾਠ ਕਰਕੇ ਅਰਦਾਸ ਕਰਨੀ, ਉਸ ਮਗਰੋਂ ਸ੍ਰੀ ਗੁਰਦੁਆਰੇ ਸਾਹਿਬ ਜੀ ਜਾ ਕੇ ਇਸ਼ਨਾਨ ਕਰਨਾ। ਘਰ ਜਗ੍ਹਾ ਨਾ ਹੋਵੇ ਤਾਂ ਘਰ ਦੁਸਹਿਰੇ ਦਾ ਸੰਪੂਰਨ ਭੋਗ ਪਾ ਕੇ ਦੀਵਾਨ ਸ੍ਰੀ ਗੁਰਦੁਆਰੇ ਸਾਹਿਬ ਜੀ ਸਜਾ ਸਕਦੇ ਹਾਂ। ਦੁਸਹਿਰੇ ਮਗਰੋਂ ਹੋਰ ਮਰਜਾਦਾ ਨਹੀਂ ਕਰਨੀ। ਗਊ ਪੁੰਨ ਕਰਾਉਣੀ ਮਨਮਤ ਹੈ, ਗੰਗਾ ਤੇ ਜਾ ਕੇ ਫੁੱਲ ਪਾਉਣੇ ਮਨਮਤ ਹੈ। ਵਾਹਿਗੁਰੂ ਜੀ ਦੀ ਰਜਾ ਮੰਨਣ ਲਈ ਦਿਨ ਰਾਤ ਲਗਾਤਾਰ ਗੁਰਬਾਣੀ ਜੀ ਪੜੋ ਸੁਣੋ ਜੀ ਪਿਆਰੇ। ਘਰੇ ਆ ਕੇ ਚੱਪਣ ਚ ਪਾਣੀ ਪਾ ਕੇ ਛਿੱਟਾ ਲੈਣ ਦਾ ਵਹਿਮ ਨਹੀਂ ਕਰਨਾ, ਪਾਤਕ ਨਹੀਂ ਮੰਨਣਾ। ਹਿੰਦੂ ਮਤ ਦੇ ਧਰਮ ਸ਼ਾਸਤਰ ਅਨੁਸਾਰ ਪੁਰਾਣੀ ਮਰਨ ਤੋਂ ਹੋਈ ਅਪਵਿੱਤਰਤਾ ਪਾਤਕ ਹੈ ਜੀ। ਬ੍ਰਾਹਮਣ 10 ਦਿਨ, ਛਤਰੀ 12, ਵੈਸ 15, ਸ਼ੂਦਰ 30 ਦਿਨ ਪਾਤਕ ਪਵਿੱਤਰਤਾ ਮੰਨਦੇ ਹਨ। ਕਈ ਸਿਮਰਤੀਆਂ ਨੇ 12, 13, 17, 30 ਦਿਨ ਜਥਾ ਕਰਮ ਲਿਖਿਆ। ਉੱਪਰ ਲਿਖੇ ਅਨੁਸਾਰ ਉਤਨੇ ਦਿਨ ਉਸ ਦੇ ਘਰ ਦਾ ਪਦਾਰਥ ਨਹੀਂ ਛਕਦੇ। ਪਾਤਕ ਮੰਨਣੇ ਕਰਕੇ ਭਰਮ ਵਹਿਮ ਦੁੱਖ ਪਾਪ ਡਰ ਵੱਧਦਾ ਹੈ ਜੀ। ਸਮਾਜ ਪਾਤਕ ਨੂੰ ਮੰਨ ਕੇ ਰਸਾਤਲ ਚ ਡਿੱਗਿਆ ਹੋਇਆ ਸੀ। ਪੈਦਾਸ਼ ਜਾਂ ਮਰਗ ਵਾਲਿਆਂ ਨੂੰ ਸੂਤਕ ਪਾਤਕ ਕਹਿ ਕੇ ਨਫ਼ਰਤ ਕਰਨ ਦੀ ਬਜਾਏ ਉਹਨਾਂ ਨੂੰ ਕਹਿ ਕੇ ਘਰ ਵਸਤਰਾਂ ਦੀ ਸਫਾਈ ਕਰਵਾ ਕੇ ਉਹਨਾਂ ਨੂੰ ਅੰਮ੍ਰਿਤ ਕਥਾ ਕੀਰਤਨ ਸੁਣਾਓ। ਘਰ ਨੂੰ ਖੂਬ ਬੈਕੁੰਠ ਬਣਾਓ, ਸਤਿਗੁਰਾਂ ਦਾ ਦਿੱਤਾ ਜਾਣ ਕੇ ਛਕੋ ਛਕਾਓ। ਮ੍ਰਿਤਕ ਨਿਮਿਤ ਸ੍ਰੀ ਸਹਿਜ ਪਾਠ ਸਾਹਿਬ ਜੀ ਦੀ ਗੁਰਮਰਯਾਦਾ। ਬਿਮਾਰ